अस्सलाम वालेकुम, वेलकम बैक मुज़म्मल वर्ल्ड। की हाल चाल है सारे? जी ठीक ठाक होना करिए। बाकी यार शादी का ब्लॉग आ गया है ते पिछे मैं शादी का ब्लॉग ही जिहड़ा एडिट कर रहा हूं, ते बाकी मैं तुहानू नाल नाल थोड़ा समझाना भी है, मतलब इंज इन चीज़ें इंज है, मतलब डायरेक्ट एडिट करके अपलोड कर दें तो समझ नहीं आना कि विच की होया, ते नाल नाल तुहानू समझांदा रहांगा ते नाल नाल तुहानू विखांदा रहांगा कि इस तरह मेहंदी का सीन होया। शादी का ब्लॉग मतलब मैं सिर्फ मेहंदी का ब्लॉग अपलोड करूँगा, तो बाकी जोड़ा नाल नाल पहले मेहंदी फिर बरात फिर वली मिला तो यह मेहंदी का ब्लॉग है, तो करने स्टार्ट फिर एडिटिंग भी नाल करते जाने नाल समझाता भी जाना इंजे है, तो बाद फिर अपलोड हो तो अगर सारा देख लेना, तो चैनल भी यार सब्सक्राइब करो जिस तरह मेरी वीडियो देखने वास्तव ब्लॉग फनी ब्लॉग बनाते रही है शुगर मेला विखाते रही है, तो चलना स्टार्ट। तो यार सब तो पहले साडा निकाह हो गया, मतलब मेरी तो मेरे कजन की शादी इकट्ठी सी, बाकी मेरी भी शादी मेरे कजन के नाल सी, मतलब फैमिली में शादी हुई है, तो बाकी इस आखिर असं निकाह इकट्ठा कर लें, मतलब निकाह करके ना बाद चो मेहंदी जी इकट्ठी कर लें, लेकिन बाद चो इकट्ठी इस तरह नहीं हुई, लड़का लड़की इकट्ठे नहीं हुए, बाकी मैरिज हाल एक ही जगह से, तो फिर भी सन निकाह पहले कर लिया से, अगर बाई चांस असी लड़की लड़के इकट्ठा करने भी हाँ रसम इकट्ठी करने हैं तो मसला परेशानी नहीं बनता, ठीक है, तो बाकी इकट्ठे को नहीं हुए लड़ रसम होती लड़के की लड़की की, तो पर निकाह साढ़ा उस दिन नहीं हो गया, सब तो पहले तुम देखो कि निकाह होया से, तो उस सब थोड़ी बहुत दिन टेंशन होती है कि पता नहीं कि सूरत सुनते हैं कि कलमे सुनते हैं आते होंगे ने, लेकिन बंदा थोड़ा भी आता, लेकिन इस तरह सीन को नहीं सी होया, तो उन्होंने आप ही पढ़ा ले सन, मतलब ज़्यादातर आप ही पढ़ा लेंगे, तो सर हैंड पीछे करेंगे पीछे जान दो ना आप पीछे। बाकी यार निकाह तो बाद सब तो पहले अबू रंजफी लाई, अबू री थोड़े ज्यादा इमोशनल हो गए सन, मतलब थोड़ा आंसू निकलने लग पे सन, इस तरह से तुम देखो आगे जी सामने भाई सामने प्लीज एक मिनट गर्दन भाई सीधी कीजिए, गर्दन सीधी कीजिए, यहाँ पे गर्दन कीजिए भाई इधर जी सामने देखिए अच्छा दिलाया ये सामने देखिए स्माइल कीजिएगा ते ए मेरे ससुर साहब ने नाल मेरे वालिद साहब ते नाल असद खलोते हैं, ते ए दोवे दूल्हे ने खुशी वेखो ना चेहरे दी किन्नी है, किन्ने खुश ने वेखो कोई है हाल, ते यार एक शायद बोली गई सी तुहानू थोड़े मैरिज हाल दे शिशके विखा खड़ीए, मतलब थोड़ा स्टेज वगैरह किवें दा माहौल बनिया सी, ते मिलने जुलने तो बाद थोड़ी बहुत रसम की, रसम आने तो बाद दोस्तों के पिछे कॉल तो कॉल कॉल तो कॉल, मतलब असं मेहंदी लैके मैरिज हाल के बाद मेहंदी साड़ी हुई सी गुजरात के, असी मेहंदी लैके तैयार हाँ आ जाइए, मतलब मैं उत्तर जाना से रोड तो मेहंदी लैके मैरिज हाल में जाना सी, तो फोन फिर उन्होंने मैं लै गया, तो बाकी मेरे पांच दोस्तों ने मेहंदी कटी सी, एक अलीहद अनस मतलब अनस फोत हो गया उस जगह पर, आसम वह भरा उस मेहंदी कटी सी, दूसरा तीसरा इकराम चौथा हफीज पंजवा असद,
ਤੇ ਇਹਨਾਂ ਪੰਜਾਂ ਨੇ ਮੇਰੇ ਮਹਿੰਦੀ ਕੱਢੀ ਸੀ ਅਤੇ ਬਾਕੀ ਸਾਰਾ ਪ੍ਰੋਗਰਾਮ ਜੋ ਵੀ ਸੀ ਸਾਰਾ ਇੰਨਾ ਹੀ ਕੀਤਾ ਸੀ ਜਿਵੇਂ ਵੀ ਕੀਤਾ ਸੀ ਅਤੇ ਬਾਕੀ ਮਾਸ਼ਾਅੱਲਾ ਬਿਹਤਰੀਨ ਫਸਟ ਕਲਾਸ ਨਾਲ ਕੰਮ ਕੀਤਾ ਸੀ ਅਤੇ ਬਾਕੀ ਫਿਰ ਮਹਿੰਦੀ ਸਟਾਰਟ ਕਰਨੇ ਆ ਮਹਿੰਦੀ ਇੱਥੋਂ ਸਟਾਰਟ ਹੁੰਦੀ ਹੈ ਅਤੇ ਯਾਰ ਬਹੁਤ ਜ਼ਿਆਦਾ ਨਾ ਅਨਾਰ ਚਲਾਏ ਸਨ ਦੋਸਤਾਂ ਨੇ ਅਤੇ ਅਗਰ ਮੈਂ ਅਨਾਰਾਂ ਦੀ ਮੇਰੀ ਵੀਡੀਓ ਵਲੋਗ ਵਿੱਚ ਪਾ ਹਟਦਾ ਤਾਂ 10 ਮਿੰਟ ਦੀ ਸਿਰਫ ਅਨਾਰਾਂ ਦੀ ਵੀਡੀਓ ਬਣ ਜਾਣੀ ਸੀ ਇੰਨੇ ਅਨਾਰ ਸਨ ਸਭ ਤੋਂ ਜ਼ਿਆਦਾ ਨੱਚਣ ਵਾਲੇ ਦੋ ਬੰਦੇ ਸਨ ਇਬਰਾਰ ਅਤੇ ਆਸਨ ਮਤਲਬ ਚਸ ਕਰ ਦਿੱਤੀ ਸੀ ਪੂਰੀ ਸ਼ਾਦੀ ਵਿੱਚ ਨੱਚ ਨੱਚ ਕੇ ਬਾਕੀ ਇਸ ਤਰ੍ਹਾਂ ਮਹਿੰਦੀ ਸਾਡੀ ਨਿਕਲਦੀ ਹੈ ਨਿਕਲਦੀ ਹੈ ਰੋਡ ਤੋਂ ਮੈਰਿਜ ਹਾਲ ਵਿੱਚ ਆਉਣੀ ਸੀ ਅਤੇ ਬਾਕੀ ਤੁਹਾਨੂੰ ਵਿਖਾਉਂਦੇ ਥੋੜ੍ਹੇ ਡਰੋਨ ਸ਼ੋਟ ਵੇਖੋ ਉੱਤੋਂ ਦੀ ਤਾਂ ਕਿ ਤੁਹਾਨੂੰ ਪਤਾ ਚੱਲੇ ਕੀ ਮੋਲ ਸੀ ਬੜਾ ਫਿੱਟ ਮੋਲ ਬਣਾਇਆ ਹੋਇਆ ਸੀ ਅਤੇ ਯਾਰ ਇੱਥੇ ਵੀ ਬੜੀ ਬੁਰੀ ਹਾਲਤ ਹੋ ਗਈ ਸੀ ਕਿਉਂਕਿ ਜਿਹੜੇ ਸਮੋਗ ਨੇ ਨਾ ਸਮੋਗ ਸਕੇਟ ਸਟਿੱਕ ਜਿਹੜੀ ਹੈ ਇਹਨਾਂ ਧੂੰ ਤਾਂ ਜਾਂਦਾ ਸੀ ਉੱਤੇ ਦੋ ਡਰੋਨ ਉੱਡਦੇ ਸਨ ਪੈ ਉਹ ਧੂੰ ਸਾਰਾ ਥੱਲੇ ਮਾਰਦੇ ਸਨ ਖਿਲਾਰਦੇ ਸਨ ਸਾਰਾ ਅੱਖਾਂ 'ਚ ਪੈਂਦਾ ਸੀ ਅਤੇ ਅੱਖਾਂ 'ਚ ਇੰਝ ਪਿਆ ਸੀ ਵੇਖੋ ਇੰਝ ਵੀ ਮੈਂ ਰੋਣਾ ਪਿਆ ਪਿੱਛੇ ਇੰਝ ਦਾ ਸਬੱਬ ਬਣ ਗਿਆ ਸੀ ਇਹ ਸਾਰਾ ਧੂੰ ਜਿਹੜਾ ਉੱਤੇ ਡਰੋਨ ਉਡਾ ਰਹੇ ਨੇ ਉੱਤੇ ਡਰੋਨ ਉੱਡਦੇ ਸਨ ਪੈ ਬਾਕੀ ਪਿੱਛੋਂ ਮਹਿੰਦੀ ਬਿਲਕੁਲ ਓਕੇ ਇਹ ਸਾਰਾ ਕੁਝ ਓਕੇ ਗੱਡੀ ਜਿਸ ਟਾਈਮ ਲਹਿੰਦੇ ਗਿਆ ਲਹਿੰਦਾ ਗਿਆ ਅੱਗੇ ਜਾ ਕੇ ਬਸ ਸ਼ੁਰੂ ਹੋ ਗਏ ਨੇ ਫੁਹਾਰੇ ਉਹ ਜਿਹੜੇ ਪਰਫਿਊਮ ਵਾਲੇ ਉਹ ਸਿਲੰਡਰ ਨਹੀਂ ਹੁੰਦਾ ਪਰਫਿਊਮ ਵਾਲਾ ਮਾਰ ਮਾਰ ਕੇ ਮੂੰਹ ਦੀ ਹਾਲਤ ਚੇਂਜ ਕੱਪੜਿਆਂ ਦੀ ਹਾਲਤ ਚੇਂਜ ਮਤਲਬ ਉਹ ਦਾਗ ਤਾਂ ਨਹੀਂ ਲੱਗਦੇ ਬਾਕੀ ਮੂੰਹ ਤੋਂ ਸਾਰੀ ਕਰੀਮ ਸ਼ਰੀਮ ਲੈ ਗਏ ਕਿਉਂਕਿ ਜੇ ਰਸਮ ਹੋਣੀ ਸੀ ਇੱਕ ਲੜਕੀਆਂ ਦੀ ਰਸਮ ਹੁੰਦੀ ਹੈ ਬਾਅਦ 'ਚੋਂ ਅਤੇ ਉਹ ਹੋਣੀ ਸੀ ਲੇਕਿਨ ਉਹਨਾਂ ਮੇਰੀ ਹਾਲਤ ਇੰਝ ਕਰ ਛੱਡੀ ਸੀ ਬਹੁਤ ਸ਼ਾਦਾਰ ਸ਼ਾਇਦ ਖਤਮ ਬਾਕੀ ਕਮਰ ਉੱਥੇ ਹੀ ਗਿਆ ਸੀ ਨਾਲ ਉਹਦੀ ਮਿਹਰਬਾਨੀ ਥੋੜ੍ਹੀ ਬਹੁਤ ਮੇਰੇ ਵਾਲਾਂ ਦੀ ਸੈਟਿੰਗ ਮੈਟਿੰਗ ਕਰ ਦਿੱਤੀ ਮਤਲਬ ਓਕੇ ਥੋੜ੍ਹਾ ਰਿਪੋਰਟ ਕਰ ਦਿੱਤੀ ਅਤੇ ਬਾਕੀ ਹਾਲਤ ਉਹਨਾਂ ਬੱਤੀ ਕਰ ਦਿੱਤੀ ਸੀ ਕਿ ਪਰਫਿਊਮ ਮਾਰ ਮਾਰ ਕੇ ਸਾਰਾ ਕੁਝ ਅਤੇ ਬਾਕੀ ਅੱਗੇ ਤੁਸੀਂ ਵੇਖੋ
ਹੌਲੀ ਹੌਲੀ ਮੈਂ ਜਲਦੀ ਅੰਦਰ ਵੜਨੇਗਾ ਅਤੇ ਬਾਕੀ ਸੀਨ ਵੇਖੋ ਮਾਸ਼ਾਅੱਲਾ। ਬਾਕੀ ਯਾਰ ਵੀਡੀਓ ਐਡਿਟ ਕਰ ਕਰਕੇ ਸਾਰੀ ਰਾਤ ਵੀ ਗੁਜ਼ਰ ਗਈ, ਦੁਕਾਨ ਉੱਤੇ ਆ ਗਈ, ਅਜੇ ਤੱਕ ਵੀਡੀਓ ਮੁੱਕੀ ਨਹੀਂ, ਐਡੀਟਿੰਗ ਜਿਹੜੀ ਅਜੇ ਤੱਕ ਮੁੱਕੀ ਨਹੀਂ ਹੈ। ਅਤੇ ਬਾਕੀ ਫਿਰ ਜਿਹੜਾ ਇੱਥੇ ਮਹਿੰਦੀ ਖਤਮ ਨਹੀਂ ਹੁੰਦੀ, ਮਹਿੰਦੀ ਅੱਗੇ ਥੋੜ੍ਹੀ ਅਜੇ ਇੱਕ ਪਾਰਟ ਹੋਰ ਹੈ ਵੇ, ਕਿਉਂਕਿ ਦੋਸਤਾਂ ਨੂੰ ਟਾਈਮ ਘੱਟ ਦੇ ਪਾਇਆ ਸੀ, ਮਤਲਬ ਕਿ ਮਹਿੰਦੀ ਦਾ ਘੱਟ ਟਾਈਮ ਦੇ ਪਿਆ ਸੀ, ਕਿਉਂਕਿ ਰੋਟੀ ਖਵਾਉਣੀ ਸੀ, ਰਸਮ ਬਹੁਤ ਚੋੜੀ ਸੀ, ਢੇਰ ਕੰਮ ਸੀ ਬਾਕੀ, ਅਤੇ ਬਹੁਤ ਚੋਂ ਰਸਮ ਵਗੈਰਾ ਕਰਕੇ ਸਾਨੂੰ ਥੋੜ੍ਹਾ ਜਿਹਾ ਫੰਕਸ਼ਨ ਬਹੁਤ ਚੋਂ ਕੀਤਾ ਸੀ, ਬੜਾ ਬਿਹਤਰੀਨ ਫੰਕਸ਼ਨ ਹੋ ਗਿਆ ਸੀ, ਤੁਹਾਨੂੰ ਉਹ ਵਿਖਾਉਂਦੇ ਹਾਂ ਵੇਖੋ ਫਿਰ। ਇੱਥੇ ਸਾਰੀਆਂ ਗੱਲਾਂ ਮੁੱਕ ਜਾਂਦੀਆਂ, ਦੋਸਤਾਂ ਨੇ ਮਤਲਬ ਅਬੂਰਾਂ ਨੂੰ ਵੀ ਨਚਾ ਦਿੱਤਾ ਸੀ, ਅਬੂਰ ਵੀ ਫਿਰ ਬੜਾ ਚੰਗਾ ਜਿਹੜਾ ਡਾਂਸ ਕਰਦੇ ਰਹਿਣ, ਮਤਲਬ ਉਹ ਸਾਰਿਆਂ ਦੋਸਤਾਂ ਕਿਹਾ ਤੁਸੀਂ ਨੱਚਣਾ ਨਾਲ, ਤੁਸੀਂ ਨੱਚਣਾ, ਅਸਾਂ ਤਾਂ ਰਾਜ਼ੀ ਹੋਣਾ ਕਿ ਸਾਨੂੰ ਥੋੜ੍ਹਾ ਟਾਈਮ ਦਿੱਤਾ ਗਿਆ, ਅਤੇ ਫਿਰ ਅਬੂਰਾਂ ਵੀ ਰਾਜ਼ੀ ਕਰਨ ਵਾਸਤੇ ਨਾਲ ਥੋੜ੍ਹਾ ਆਹੋ।
ਬਾਕੀ ਯਾਰ ਇੱਥੇ ਕਰਨੇ ਅਸੀਂ ਵਲੌਗ ਨੂੰ ਐਂਡ ਤਕਰੀਬਨ ਮੈਂ ਕੋਸ਼ਿਸ਼ ਇਹੀ ਕੀਤੀ ਕਿ ਸਾਰੇ ਦੇ ਸਾਰੇ ਸੀਨ ਪੈ ਜਾਣ ਜਿਹੜੇ ਜ਼ਰੂਰੀ ਜ਼ਰੂਰੀ ਨੇ ਅੱਜ ਤਾਂ ਬਹੁਤ ਵੱਡੀ ਵੀਡੀਓ ਸੀ ਮਤਲਬ ਇੰਨੇ ਕੁ ਨਾ ਸੀਨ ਬਣਾ ਛੱਡੇ ਸਨ ਅਤੇ ਮੈਂ ਘੰਟੇ ਦਾ ਵਲੌਗ ਬਣਾ ਸਕਦਾ ਸੀ ਲੇਕਿਨ ਇਹ 20 ਮਿੰਟ ਦਾ ਤਕਰੀਬਨ ਠੀਕ ਹੈ ਅਤੇ ਬਾਕੀ ਯਾਰ ਚੈਨਲ ਨੂੰ ਸਬਸਕ੍ਰਾਈਬ ਕਰੋ ਕਿਉਂ ਨਾ ਕਰਦੇ ਪਾਈ ਯਾਰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਬਾਕੀ ਮਿਲਦੇ ਹਾਂ ਫਿਰ ਨਵੇਂ ਵਲੌਗ ਵਿੱਚ ਉਸ ਟਾਈਮ ਦੋ ਵਜੇ ਯਾਦ ਰੱਖੋ ਅੱਲਾ ਹਾਫਿਜ਼।